ਕੀ ਪ੍ਰੋਬਲਮ ਸੀ? ਘਰਾੜੇ ਵਗੈਰਾ ਵੱਜਦੇ ਸੀ, ਨੀਂਦ ਆ ਜਾਂਦੀ ਸੀ ਦਿਨ ਚ ਪਹਿਲਾਂ? ਕਿਵੇਂ ਹੁੰਦਾ ਸੀ? ਲੇਟ ਕੇ ਮੈਂ ਸੌਂਦਾ ਹੀ ਨਹੀਂ ਸੀਗਾ। ਅੱਛਾ ਜੀ। ਜਾਂ ਮੈਂ ਢਾਸ ਲਾ ਕੇ ਸੋਣਾ, ਬੈੱਡ ਦੇ ਉੱਪਰ ਢਾਸ ਲਾ ਕੇ, ਜਾਂ ਤਿੰਨ ਚਾਰ ਸਰਾਣੇ ਪਿੱਛੇ ਪਿੱਲੋ ਰੱਖ ਕੇ ਮਤਲਬ ਉੱਚਾ ਹੋ ਕੇ ਸੋਣਾ, ਮਤਲਬ ਤਾਂ ਥੋੜਾ ਆਉਂਦਾ ਸੀਗਾ। ਲੇਟ ਕੇ ਤੇ ਜਾਂ ਬਿਲਕੁਲ ਉਲਟਾ ਹੋ ਕੇ ਲੇਟਣਾ, ਮਤਲਬ ਤੇ ਨੀਂਦ ਨਹੀਂ ਸੀ ਆਉਂਦੀ। ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ, ਮੈਨੂੰ ਕਾਰ 'ਚ ਹੀ ਆਉਂਦੀ ਸੀ। ਹੁਣ ਠੀਕ ਰਹਿੰਦਾ ਹੈ? ਹੁਣ ਨੀਂਦ ਵਧੀਆ ਆਉਂਦੀ ਹੈ? ਬਹੁਤ ਵਧੀਆ। ਹੁਣ ਮੈਂ ਗੱਡੀ ਵੀ ਆਪ ਚਲਾਉਣਾ, ਸਭ ਕੁਝ ਆਪ ਕਰਦਾ ਰਿਹਾ। ਵੈਰੀ ਗੁੱਡ। Kular Hospital Private Limited, GT Road, Khanna, Punjab. A trusted brand for weight loss surgery with US certified surgeons. ਹਾਂਜੀ, ਕਹੋਗੇ ਕਿੰਨਾ ਸੀ weight ਤੁਹਾਡਾ ਪਹਿਲਾਂ ਜਦੋਂ ਸਰਜਰੀ ਕੀਤੀ ਆਪਾਂ? 158 ਸੀ ਸ਼ਾਇਦ। ਹਾਂ, ਤੁਹਾਡੇ ਕੋਲ 150, ਮੇਰੇ ਹਿਸਾਬ ਨਾਲ 158 ਸੀ ਸ਼ਾਇਦ। ਅੱਛਾ। ਉਦੋਂ ਮਤਲਬ ਤੁਹਾਡਾ ਇਹ ਹੋਇਆ 2015 ਅਗਸਤ ਦੇ ਵਿੱਚ। ਹਾਂਜੀ। ਤਾਂ 6 ਸਾਲ ਹੋ ਜਾਣਗੇ। ਹਾਂਜੀ। ਤੇ weight ਫਿਰ ਹੁਣ ਕਿੰਨਾ ਡਾਊਨ ਹੈਗਾ weight ਤੁਹਾਡਾ? 50 kg ਹੈ। ਅੱਛਾ। ਹੁਣ ਇਹ ਤੁਸੀਂ ਦੱਸੋ ਵੀ weight ਜਿਹੜਾ ਘਟਾਉਣਾ ਵਧਾਉਣਾ, ਇਹ 'ਚ 5-7 ਕਿਲੋ ਘਟਾਉਣਾ ਹੋਵੇ ਤੁਹਾਡੇ ਹੱਥ 'ਚ ਘਟਾ ਲੈਂਦੇ ਹੋ, ਫਿਰ ਵਧਾ ਲੈਂਦੇ ਹੋ, ਫਿਰ ਘਟਾ ਲੈਂਦੇ ਹੋ? ਮਤਲਬ ਆਪਾਂ ਇਹ ਕਹਿ ਲਈਏ ਰਫਲੀ ਕਿ ਤੁਸੀਂ ਹੁਣ ਆਪਣੇ ਵਜ਼ਨ ਦੇ ਮਾਸਟਰ ਬਣ ਗਏ, ਜਾਂ ਮੋਟਾਪਾ ਆਪਣਾ ਗੁਲਾਮ ਹੈ। ਪਰ ਡਾਈਟਿੰਗ ਤਾਂ ਤੁਸੀਂ ਪਹਿਲਾਂ ਵੀ ਕਰਕੇ ਦੇਖੀ ਹੋਣੀ ਆ, ਉਦੋਂ ਵੀ weight ਤਾਂ ਉਦੋਂ ਵੀ ਘਟਦਾ ਹੋਣਾ? weight ਉਦੋਂ ਘਟਦਾ ਸੀਗਾ, ਬਟ ਡਾਈਟਿੰਗ ਇਹ ਮੈਂ ਹੁਣ ਕੋਈ ਡਾਈਟਿੰਗ ਨਹੀਂ ਕਰਦਾ ਹੈਗਾ। ਅੱਛਾ ਜੀ। ਜੇ ਮੈਂ ਤੁਹਾਨੂੰ ਕਹਾਂ ਕਿ ਮੈਂ ਡਾਈਟਿੰਗ ਕਰਦਾ, ਡਾਈਟਿੰਗ ਨਹੀਂ ਮੈਂ ਕਰਦਾ। ਅੱਛਾ। ਹਲਕਾ ਜਿਹਾ ਆਪਣਾ ਘਟਾ ਲੈਂਦਾ ਖਾਣਾ ਪੀਣਾ, ਥੋੜਾ ਜਿਹਾ ਕਰ ਲਿਆ, ਜਿਹਦੇ ਨਾਲ ਮੈਨੂੰ ਵੀ ਮਹਿਸੂਸ ਨਾ ਹੋਵੇ। ਅੱਛਾ। ਤਾਂ ਦੂਸਰਾ ਜਿਹੜਾ ਆਉਂਦਾ ਸੀਗਾ ਲੇਟ ਕੇ ਤੇ ਜਾਂ ਬਿਲਕੁਲ ਉਲਟਾ ਹੋ ਕੇ ਲੇਟਣਾ, ਮਤਲਬ ਤੇ ਨੀਂਦ ਨਹੀਂ ਸੀ ਆਉਂਦੀ। ਨੀਂਦ ਤੁਹਾਨੂੰ ਪਤਾ, ਮੈਂ ਤੁਹਾਨੂੰ ਪਹਿਲਾਂ ਦੱਸਿਆ ਜੀ, ਮੈਨੂੰ ਕਾਰ 'ਚ ਹੀ ਆਉਂਦੀ ਸੀ। ਕਾਰ 'ਚ ਬੈਠੇ ਸੌਂ ਜਾਂਦੇ ਸੀ? ਕਾਰ 'ਚ ਹੀ ਸਫ਼ਰ ਕਰਕੇ ਸੌਂਦਾ ਸੀਗਾ। ਤਾਂ ਤੁਹਾਨੂੰ ਹੁਣ ਇਹਦਾ ਸਾਰਾ ਹੁਣ ਠੀਕ ਰਹਿੰਦਾ ਹੈ? ਹੁਣ ਨੀਂਦ ਵਧੀਆ ਆਉਂਦੀ ਹੈ? ਬਹੁਤ ਵਧੀਆ। ਹੁਣ ਮੈਂ ਗੱਡੀ ਵੀ ਆਪ ਚਲਾਉਣਾ, ਸਭ ਕੁਝ ਆਪ ਕਰਦਾ ਰਿਹਾ। ਵੈਰੀ ਗੁੱਡ। ਤੇ ਇਹਦੇ 'ਚ ਦੱਸੋ ਕਿ ਇਹਦੀ ਪੂਰੀ ਹੁਣ ਤੁਹਾਨੂੰ ਸਮਝ ਆ ਕੀ ਚੱਕਰ ਸੀਗਾ? ਇਹ ਸਲੀਪ ਐਪਨੀਆ ਬਾਰੇ ਦੱਸਦੇ ਹੋ ਲੋਕਾਂ ਨੂੰ? ਹਾਂ, ਮੈਂ ਸਾਰਾ ਸਲੀਪ ਐਪਨੀਆ ਜਦੋਂ ਜੀਭ ਪਿੱਛੇ ਗਿਰਦੀ, ਗਰਦਨ ਭਾਰੀ ਸੀ, ਜਗ੍ਹਾ ਅੰਦਰ ਹੈ ਨਹੀਂ, ਉਹ ਰਸਤਾ ਰੁਕ ਜਾਂਦਾ ਸੀ। ਹਾਂਜੀ। ਜਿਹਨੂੰ ਆਪਾਂ ਕਹਿੰਦੇ ਸਾਹ ਰੁਕਦਾ ਸੀ, ਆਕਸੀਜਨ ਅੰਦਰ ਨਹੀਂ ਸੀ। ਸਿੱਧਾ ਲੇਟ ਕੇ ਤੇ ਮੈਂ ਸੋ ਹੀ ਨਹੀਂ ਸਕਦਾ, ਮੈਂ ਸਾਹ ਹੀ ਨਹੀਂ ਆਉਣਾ। ਸੋ ਆਪਾਂ ਡਰਦੇ ਹਾਂ ਆਪਰੇਸ਼ਨ ਤੋਂ, ਪਰ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਲੋਕਾਂ 'ਚ ਅਵੇਅਰਨੈਸ ਜਨਰੇਟ ਕਰਨ ਦੀ ਲੋੜ ਆ ਕਿ ਸਲੀਪ ਐਪਨੀਆ, ਓਬੈਸਿਟੀ ਇਹ ਵੱਡੀਆਂ ਬਿਮਾਰੀਆਂ ਨੇ। ਬਟ ਐਟ ਦਾ ਸੇਮ ਟਾਈਮ ਇਹ ਵੀ ਆ ਕਿ ਇਹ ਸਰਜਰੀ ਨੂੰ ਆਪਾਂ ਇਹ ਨਾ ਸੋਚੋ ਕਿ ਇਹ ਬਿਲਕੁਲ ਐਵੇਂ ਹੀ ਆ, ਕਿ ਇਹਨੂੰ ਵੀ ਹੈਂਡਲ ਤਾਂ ਕਰਨਾ ਹੀ ਪੈਂਦਾ। ਜੇ ਆਪਾਂ ਸੋਚੀਏ ਜਿਵੇਂ ਹੁਣ ਤੁਹਾਨੂੰ ਕਹਿੰਦੇ ਵਿੱਚ weight ਥੋੜਾ ਵੱਧ ਜਾਂਦਾ, ਪਰ ਫਿਰ ਮੈਂ ਘਟਾ ਲੈਂਦਾ, ਠੀਕ ਆ। ਸੋ ਇਹਦੇ ਨਾਲ ਜੇ ਹੋਰ ਕੁਝ ਆਪਾਂ ਥੋੜੀ ਬਹੁਤ ਵਰਜਿਸ਼ ਵੀ ਕਰ ਸਕੀਏ ਤਾਂ ਹੋਰ ਬੈਟਰ ਹੋ ਜਾਂਦਾ ਰਿਜ਼ਲਟ ਉਹਦੇ ਨਾਲ ਨਾ ਆਪਣਾ। ਬਸ ਵਰਜਿਸ਼ ਵੱਲੋਂ ਹੀ ਮੈਂ ਥੋੜਾ ਫੇਲ ਹੋ ਜਾਂਦਾ ਵਾ, ਅਦਰਵਾਈਜ਼ ਬਾਕੀ ਮੈਂ ਸਾਰੀ ਚੀਜ਼ਾਂ। ਪਰ ਉਦਾਂ ਤੁਸੀਂ ਦੱਸਦੇ ਹੋ ਵੀ ਦਿਨ 'ਚ ਤੁਰਦੇ ਫਿਰਦੇ ਸਾਰਾ ਦਿਨ ਰਹਿੰਦੇ ਹੋ, ਕੰਮਕਾਰ ਆਪਣੇ ਪੂਰੇ ਐਕਟਿਵ ਰਹਿੰਦੇ ਤੁਸੀਂ।